ਸਰਕਾਰ ਦੇ 3 ਸਾਲ ਨੂੰ ਲੈ ਕੇ ਜਿਹੜਾ ਅੱਜ ਇੱਕ ਪ੍ਰੋਗਰਾਮ ਰੱਖਿਆ ਗਿਆ ਜਿਸ ਵਿੱਚ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਕਈ ਵੱਡੇ ਐਲਾਨ ਵੀ ਕੀਤੇ ਨੇ। ਇਸ ਤੋਂ ਇਲਾਵਾ ਲੋਕ ਇਸ 3 ਸਾਲ ਦੇ ਕਾਰਜਕਾਲ ਨੂੰ ਕਿਵੇਂ ਵੇਖ ਰਹੇ ਨੇ? ਸਿੱਧਾ ਰੁਖ ਕਰਾਂਗੇ ਮੋਗਾ ਦਾ, ਸਾਡੇ ਪੱਤਰਕਾਰ ਗੁਰਦੇਵ ਭੰਮ ਜੁੜ ਚੁੱਕੇ ਨੇ, ਚੰਡੀਗੜ੍ਹ ਤੋਂ ਕੀਰਤੀ ਵੀ ਸਾਡੇ ਨਾਲ ਜੁੜੇ ਨੇ, ਉਹਨਾਂ ਕੋਲ ਵੀ ਜਾਵਾਂਗੇ, ਪਰ ਸਭ ਤੋਂ ਪਹਿਲਾਂ ਮੋਗਾ ਚੱਲਦੇ ਹਾਂ। ਗੁਰਦੇਵ, ਲੋਕਾਂ ਦੇ ਵਿੱਚ ਖਾਸ ਤੌਰ 'ਤੇ ਚੂੰਕਿ ਸਰਕਾਰ ਦਾਅਵੇ ਕਰ ਰਹੀ ਹੈ, ਮੰਤਰੀ ਸਵੇਰੇ ਤੋਂ ਆਪਾਂ ਵੇਖ ਰਹੇ ਹਾਂ ਕਿ ਆਪਣੇ ਆਪਣੇ ਰਿਪੋਰਟ ਕਾਰਡ ਪੇਸ਼ ਕਰ ਰਹੇ ਨੇ ਕਿ ਕੁਛ ਸਰਕਾਰ ਨੇ ਕੀਤਾ, ਪਰ ਇਹਨਾਂ 3 ਸਾਲਾਂ ਦੇ ਕਾਰਜਕਾਲ ਨੂੰ ਉਹ ਲੋਕ ਜਿਨ੍ਹਾਂ ਨੇ ਨੰਬਰ ਦੇਣੇ ਨੇ ਉਹ ਕੀ ਸੋਚ ਰਹੇ ਨੇ? ਬਿਲਕੁਲ ਨਵਨੀਤ, ਗੱਲ ਕੀਤੀ ਹੈ। ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਕੈਪਟਨ ਸਰਕਾਰ ਨੇ ਇੱਕ ਵਾਅਦਾ ਕੀਤਾ, ਇੱਕ ਕਰਜ਼ਾ ਕੁਰਕੀ ਮਾਫ਼ ਹੋਊ, ਨੌਜਵਾਨਾਂ ਨੂੰ ਨੌਕਰੀ ਦਿੱਤੀ ਜਾਊਗੀ। ਕਿਤੇ ਨਾ ਕਿਤੇ ਵਾਅਦੇ ਖੋਖਲੇ ਸਾਬਤ ਹੋ ਰਹੇ ਨੇ। 3 ਸਾਲ ਬੀਤ ਜਾਣ ਦੇ ਬਾਅਦ ਛੇਤੀ ਜਿਉਂ ਦੀ ਤਿਉਂ ਬਣੀ ਹੋਈ ਆ, ਪਰ ਪੰਜਾਬ ਦੀ ਗੱਲ ਕਰਦੇ, ਪੰਜਾਬ 'ਚ ਨਸ਼ਾ ਖਤਮ ਹੋਊਗਾ, ਪਰ ਪੰਜਾਬ 'ਚ ਨਸ਼ਾ ਵੀ ਉਸੇ ਦਿਨ ਚੱਲ ਸਾਡਾ। ਕੁਛ ਲੋਕ ਮੌਜੂਦ ਨੇ, ਗੱਲ ਕਰਦੇ ਆ, ਉਹਨਾਂ ਬਾਰੇ ਕੀ ਕਹਿਣਾ? ਕੈਪਟਨ ਸਰਕਾਰ ਨੇ ਜਿਹੜੇ ਵਾਅਦੇ ਕੀਤੇ 3 ਸਾਲ ਪੂਰੇ ਹੋਏ ਆ, ਕਿਸ ਤਰ੍ਹਾਂ ਵਾਅਦੇ ਪੂਰੇ? ਕੀ ਨਾਮ ਹੈ ਤੁਹਾਡਾ? ਮੇਰਾ ਨਾਮ ਨਸੀਬ ਬਾਵਾ, ਮੈਂ ਆਮ ਆਦਮੀ ਪਾਰਟੀ ਦਾ ਜ਼ਿਲ੍ਹਾ ਪ੍ਰੈਜ਼ੀਡੈਂਟ ਹਾਂ, ਔਰ ਮੈਂ ਜੋ ਸਮਝਦਾ ਕਿ ਪਿਛਲੇ 3 ਸਾਲਾਂ ਦੇ ਵਿੱਚ ਪੰਜਾਬ ਸਰਕਾਰ ਬੁਰੀ ਤਰ੍ਹਾਂ ਫੇਲ ਹੋਈ ਆ। ਕਾਰਨ ਕੀ ਆ ਕਿ ਜੋ ਵੀ ਵਾਅਦੇ ਕੀਤੇ ਸੀ, ਸਾਰੇ ਦੇ ਸਾਰੇ ਜਿਹੜੇ ਵਾਅਦੇ ਆ ਉਹ ਫਲਾਪ ਹੋਏ ਆ ਇਹਨਾਂ ਦੇ। ਕਿਉਂਕਿ ਇੱਕ ਤਾਂ ਕਰਜ਼ਾ ਮਾਫ਼ੀ ਦੀ ਗੱਲ ਕੀਤੀ ਕਿਸਾਨਾਂ ਦੇ ਨਾਲ, ਬਈ ਮੈਂ ਜਿਹੜਾ ਹੈਗਾ ਬੈਂਕਾਂ ਦਾ ਕਰਜ਼ਾ ਮਾਫ਼ ਕਰੂੰਗਾ, ਈਵਨ ਆੜ੍ਹਤੀਆਂ ਦਾ ਕਰਜ਼ਾ ਤੋਂ ਮਾਫ਼ ਕਰਨ ਦੀ ਗੱਲ ਕੀਤੀ ਸੀ। ਕੋਈ ਵੀ ਕਰਜ਼ਾ ਜਿਹੜਾ ਕਿਸਾਨਾਂ ਦਾ ਆਮ ਤੌਰ 'ਤੇ ਮਾਫ਼ ਨਹੀਂ ਹੋਇਆ। ਛੋਟੇ ਕਿਸਾਨਾਂ ਦੀ ਗੱਲ ਕਰਦੇ, ਛੋਟੇ ਕਿਸਾਨਾਂ ਦਾ ਕਰਜ਼ਾ ਵੀ ਪਹਿਲਾਂ ਕਹਿੰਦੇ 5 ਏਕੜ ਤੱਕ ਮਾਫ਼ ਕਰਾਂਗੇ, ਉਹ ਵੀ ਮਾਫ਼ ਨਹੀਂ ਕੀਤਾ। ਇਸ ਕਰਕੇ ਕਿਸਾਨੀ ਦੇ ਮਸਲੇ 'ਚ ਬਿਲਕੁਲ ਫੇਲ। ਉਸ ਤੋਂ ਬਾਅਦ ਉਹਨਾਂ ਨੇ ਇੱਕ ਕਮਿਟਮੈਂਟ ਕੀਤੀ ਸੀ ਕਿ ਹਰ ਘਰ ਦੇ ਵਿੱਚ ਇੱਕ ਨੌਕਰੀ ਦੇਊਂਗਾ, ਔਰ ਹਰ ਘਰ ਦੇ ਵਿੱਚ ਇੱਕ ਫਾਰਮ ਭਰਾਏ ਗਏ ਸਪੈਸ਼ਲੀ ਤੌਰ ਦੇ ਉੱਤੇ, ਵੀ ਮੈਂ ਹਰ ਘਰ ਦੇ ਵਿੱਚ ਫਾਰਮ ਜਿਹੜਾ ਨੌਕਰੀ ਦੇਊਂਗਾ। ਜਿੰਨਾ ਚਿਰ ਨੌਕਰੀ ਨਹੀਂ ਮਿਲਦੀ, ਉਹਨਾਂ ਚਿਰ ਮੈਂ 2400 ਰੁਪਈਆ ਮਹੀਨਾ ਬੇਰੁਜ਼ਗਾਰਾਂ ਨੂੰ ਬੇਰੁਜ਼ਗਾਰੀ ਭੱਤਾ ਦੇਊਂਗਾ। ਪਰੰਤੂ ਮੈਂ ਨਹੀਂ ਸਮਝਦਾ ਕਿ ਪੂਰੇ ਪੰਜਾਬ ਦੇ ਵਿੱਚ ਕੋਈ ਬੇਰੁਜ਼ਗਾਰੀ ਪਤਾ ਦਿੱਤਾ ਹੋਵੇ ਇਹਨਾਂ ਨੇ। ਪੰਜਾਬ ਦੇ ਵਿੱਚ ਨਸ਼ਾ ਕਿੰਨਾ ਖਤਮ ਹੋਇਆ? ਨਸ਼ਾ ਕੱਲ੍ਹ ਖਤਮ ਹੋਣਾ ਸੀਗਾ ਜੀ, 1 ਸਿਰ ਪਰ ਉਹਨਾਂ ਦੇ ਸਿੰਬਲ ਹੀ ਬਦਲਿਆ ਗਏ। ਜਿਹੜੀਆਂ ਗੱਡੀਆਂ 'ਤੇ ਪਹਿਲਾਂ ਕਾਲੀ ਜਿਹੜੇ ਸੀਗੇ ਉਹ ਨਸ਼ਾ ਵੇਚਦੇ ਸੀ, ਉਹਨਾਂ 'ਤੇ ਹੁਣ ਕੈਪਟਨ ਸਰਕਾਰ ਦੇ ਜਿਹੜੇ ਹੈਗਾ ਉਹਨਾਂ ਦੇ ਆਪਦੇ ਮੰਤਰੀਆਂ ਦੇ ਜਾਂ ਉਹਨਾਂ ਦੇ ਮੁੱਖ ਮੰਤਰੀ ਦੀ ਉਹੀ ਸਿੰਬਲ ਲਾ ਕੇ ਅਤੇ ਉਹੀ ਜਿਹੜਾ ਕਾਰੋਬਾਰ ਕਰੀ ਜਾਂਦਾ, ਧੰਦਾ ਕਰੀ ਜਾਂਦੇ ਆ। ਇਹ ਜੋ ਗਲਤੀਆਂ ਉਹਨਾਂ ਨੇ ਨਸ਼ੇ ਦੇ ਹਾਲਾਤ ਦੇ ਵਿੱਚ, ਮੈਂ ਤੁਹਾਨੂੰ 0% ਨੰਬਰ ਦਿੰਦਾ ਜੀ, ਤੋਂ ਕੰਮ ਹੀ ਕੋਈ ਨਹੀਂ ਕੀਤਾ। ਬਿਲਕੁਲ ਜੀ, ਨੌਜਵਾਨ ਨੇ ਗੱਲ ਕੀਤੀ ਆਵੇ, ਨੌਜਵਾਨ ਦਾ ਇਹੀ ਕਹਿਣਾ ਕਿ ਮੋਬਾਈਲ ਦੇਣ ਦਾ ਵਾਅਦਾ ਕੀਤਾ ਗਿਆ ਸੀਗਾ, ਨੌਜਵਾਨ ਨੌਕਰੀ ਮਿਲੂ, ਕਿੰਨੀਆਂ ਨੌਕਰੀਆਂ ਮਿਲੀਆਂ ਨੌਜਵਾਨਾਂ ਨੂੰ? ਅੱਜ ਜਦੋਂ ਕੈਪਟਨ ਸਾਹਿਬ ਨੇ 3 ਸਾਲ ਦੀ ਰਿਪੋਰਟ ਕਾਰਡ ਪੇਸ਼ ਕਰਦੇ ਹੋਏ ਸੀ, ਐਂ ਲੱਗਦਾ ਪਿਆ ਸੀ ਕਿ ਕੈਪਟਨ ਸਾਹਿਬ ਪੰਜਾਬ 'ਚ ਨਾ ਹੋਣ, ਕਿਸੇ ਦੇ UK ਜਾਂ ਅਮਰੀਕਾ 'ਚ ਹੋਣ। ਤੁਸੀਂ ਦੇਖਣ, 90% ਜਿਹੜਾ ਭਾਸ਼ਣ ਉਹਨਾਂ ਦਾ ਇੰਗਲਿਸ਼ 'ਚ ਭਾਸ਼ਣ ਸੀ, ਅਤੇ ਕਹਿ ਰਹੇ ਸੀ ਅਸੀਂ ਪੰਜਾਬੀ ਮਾਂ ਬੋਲੀ ਨੂੰ ਅੱਗੇ ਕਰਾਂਗੇ। ਨਸ਼ੇ ਦੀ ਗੱਲ ਕਰੀਏ, ਆਹ ਸਾਹਮਣੇ ਅਖਬਾਰ ਦੀ ਖਬਰ ਆ ਜਿਹੜੀ 15 ਮਾਰਚ ਨੂੰ ਜਾਰੀ ਹੋਈ ਹੈ, 3550 ਬੰਦਿਆਂ ਦਾ ਕੇਸ ਦਰਜ ਹੋਇਆ, ਜਿਹਦੇ ਵਿੱਚੋਂ 44,500 ਪੁਲਿਸ ਮੁਲਾਜ਼ਮ ਗ੍ਰਿਫਤਾਰ ਕੀਤੇ ਗਏ ਆ। ਇਸ ਦਾ ਮਤਲਬ ਨਸ਼ਾ ਘਟਿਆ ਨਹੀਂ, ਨਸ਼ਾ ਵਧਿਆ ਪੰਜਾਬ। ਦੂਜੀ ਗੱਲ ਕਿਹਾ, ਕੈਪਟਨ ਸਾਹਿਬ ਕਹਿ ਰਹੇ ਸੀ ਰੇਤ ਮਾਫੀਆ, ਟਰਾਂਸਪੋਰਟ ਮਾਫੀਆ, ਇਹ ਸਾਰਾ ਮੈਂ ਆਉਣ ਵਾਲੇ 2 ਸਾਲਾਂ 'ਚ ਬੰਦ ਕਰੂੰਗਾ। ਇਸ ਦਾ ਮਤਲਬ 3 ਸਾਲਾਂ 'ਚ ਰੱਜ ਕੇ ਇਹਨਾਂ ਨੇ ਇਹ ਕੰਮ ਮਾਫੀਆ ਚਲਾਇਆ, ਜਿਹੜੇ ਕਹਿ ਰਹੇ 2 ਸਾਲਾਂ 'ਚ ਇਹ ਬੰਦ ਕਰਾਂਗੇ। ਤੀਜੀ ਗੱਲ ਇਹ ਕਹਿੰਦੇ ਸੀ ਆਉਣ ਵਾਲੇ 2 ਸਾਲਾਂ 'ਚ ਅਸੀਂ 1 ਲੱਖ ਨੌਕਰੀ ਦੇਵਾਂਗੇ। ਕੈਪਟਨ ਸਾਹਿਬ, ਲੋਕੀ ਤੁਹਾਡੇ ਝੂਠੇ ਲਾਰਿਆਂ 'ਚ ਆਉਣ ਵਾਲੇ ਨੀਗੇ। ਪਹਿਲਾਂ ਤੁਸੀਂ ਸਰਕਾਰ ਜਿਹੜੀ ਝੂਠ 'ਤੇ ਬਣਾਈ ਆ, ਪਲੰਦਿਆਂ 'ਤੇ ਬਣੀ ਆ, ਅੱਜ ਜਿਹੜਾ ਤੁਸੀਂ ਨਵਾਂ ਇੱਕ ਖਿਡੌਣਾ ਦੇ ਰਹੇ ਆ ਕਿ 1 ਲੱਖ ਬੰਦੇ ਨੌਕਰੀ ਦੇਵਾਂਗੇ, ਜਿਹੜਾ ਯੂਥ ਆ ਪੂਰੀ ਤਰ੍ਹਾਂ ਪੰਜਾਬ ਸਰਕਾਰ ਨੂੰ 0 ਨੰਬਰ ਦਿੰਦਾ, ਅਤੇ ਪੰਜਾਬ ਸਰਕਾਰ ਦਾ ਜਿਹੜਾ ਰਿਪੋਰਟ ਕਾਰਡ ਆ ਬਿਲਕੁਲ ਫੇਲ ਆ। ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਇੱਕ ਨਾਰਾ ਦਿੱਤਾ ਗਿਆ ਸੀ, ਚਾਹੁੰਦਾ ਹੈ ਪੰਜਾਬ, ਅੱਜ ਕੱਲ੍ਹ ਇਹ ਨਾਰਾ ਇਹ ਹੈ ਕਿ ਚਾਹੁੰਦਾ ਪਛਤਾਉਂਦਾ ਹੈ ਪੰਜਾਬ ਕੈਪਟਨ ਦੀ ਸਰਕਾਰ, ਕਿਉਂਕਿ ਕੈਪਟਨ ਸਾਹਿਬ ਪਹਾੜਾਂ ਚੋਂ ਨਹੀਂ ਉੱਤਰਦੇ, ਪਾਕਿਸਤਾਨੀ ਆਪਦੀ ਦੋਸਤ ਦੇ ਖਹਿੜੇ ਚੋਂ ਨਹੀਂ ਛੁੱਟਦੇ, ਪੰਜਾਬ ਬਾਰੇ ਕੁਛ ਨਹੀਂ ਸੋਚਦੇ ਪਏ। ਪੰਜਾਬ ਦਾ ਦਿਨ ਬ ਦਿਨ ਬਹੁਤ ਬੁਰਾ ਹਾਲ ਹੋ ਚੁੱਕਾ ਵਾ। ਬਿਲਕੁਲ
ਜੀ ਨਵਨੀਤ ਤੁਹਾਨੂੰ ਗੱਲ ਕੀਤੀ ਜਾਵੇ ਤਾਂ ਬਿਲਕੁਲ ਪੰਜਾਬ ਦਾ ਨੌਜਵਾਨ ਕਾਫੀ ਪਰੇਸ਼ਾਨ ਦਿਖਾਈ ਦੇ ਰਿਹਾ, ਕਿਤੇ ਨਾ ਕਿਤੇ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨੌਜਵਾਨ ਨਾ ਤਾਂ ਨੌਕਰੀ ਮਿਲੀ ਆ ਅਤੇ ਅੱਜ ਪੰਜਾਬ ਦਾ ਨੌਜਵਾਨ ਵਿਦੇਸ਼ਾਂ ਵਿੱਚ ਜਾ ਰਿਹਾ, ਕਾਰਨ ਕਿ ਪੰਜਾਬ ਵਿੱਚ ਨੌਕਰੀਆਂ ਨਹੀਂ ਮਿਲ ਰਹੀਆਂ। ਠੀਕ ਹੈ ਗੁਰਦੇਵ, ਧੰਨਵਾਦ ਇਸ ਸਾਰੀ ਜਾਣਕਾਰੀ ਲਈ ਔਰ ਇਹਨਾਂ ਲੋਕਾਂ ਨਾਲ ਗੱਲਬਾਤ ਕਰਨ ਦੇ ਲਈ। ਸੋ ਬਿਲਕੁਲ ਸਵਾਲ ਵੱਡੇ ਨੇ ਕਿ 3 ਸਾਲ ਕਿਹੋ ਜਿਹਾ ਹਾਲ। ਕੀਰਤੀ ਸਾਡੇ ਨਾਲ ਜੁੜੇ ਨੇ, ਸਾਡੇ ਪੱਤਰਕਾਰ। ਕੀਰਤੀ, ਅੱਜ ਤੁਸੀਂ ਵੀ ਲਗਾਤਾਰ ਉਸ ਸਮਾਗਮ 'ਚ ਮੌਜੂਦ ਰਹੇ, ਕਈ ਦਾਅਵੇ ਸਰਕਾਰ ਵੱਲੋਂ ਕੀਤੇ ਗਏ ਨੇ ਪਰ ਵਿਰੋਧੀ ਅੱਜ ਵੀ ਉਹਨਾਂ ਦਾਅਵਿਆਂ ਦੀ ਹਵਾ ਕੱਢਦੇ ਨਜ਼ਰ ਆ ਰਹੇ ਨੇ। ਜੀ, ਜਿੰਨੇ ਵੀ ਵਿਰੋਧੀਆਂ ਦੇ ਨਾਲ ਓਪੋਜੀਸ਼ਨ ਪਾਰਟੀ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਸੀ ਅਸੀਂ ਨਵਨੀਤ ਜੀ, ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਕਿਤੇ ਨਾ ਕਿਤੇ ਕੈਪਟਨ ਸਰਕਾਰ ਦੇ ਵਾਅਦੇ ਸਾਰੇ ਖੋਖਲੇ ਨਜ਼ਰ ਆਏ ਨੇ ਅਤੇ ਅੱਜ ਵੀ ਕੁਝ ਇਸ ਤਰ੍ਹਾਂ ਹੀ ਲੱਗ ਰਿਹਾ ਸੀਗਾ ਕਿ ਜਦੋਂ ਕੈਪਟਨ ਸਾਹਿਬ ਸਾਰੇ ਵਾਅਦੇ ਦੁਬਾਰਾ ਬਿਆਨ ਕਰ ਰਹੇ ਸੀ, ਯਾਦ ਕਰਵਾ ਰਹੇ ਸੀ, ਇਹ ਲੱਗ ਰਿਹਾ ਸੀ ਕਿ ਕਿਤੇ ਨਾ ਕਿਤੇ ਕੈਪਟਨ ਸਾਹਿਬ ਆਪਣੇ ਆਪ ਨੂੰ ਯਾਦ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਸੀ ਕਿ ਜਿਹੜੇ ਮੈਂ ਵਾਅਦੇ ਕੀਤੇ ਸੀ ਹਜੇ ਵੀ ਕਮਿੰਗ ਸੂਨ ਦੇ ਵਿੱਚ ਉਹਨਾਂ ਨੇ ਪਾ ਦਿੱਤਾ। ਇਹ ਗੱਲ ਉਹਨਾਂ ਨੇ ਬਾਰ ਬਾਰ ਕਹੀ ਹੈ ਜਦੋਂ ਉਹਨਾਂ ਨੂੰ ਪੱਤਰਕਾਰਾਂ ਵੱਲੋਂ ਬਾਰ ਬਾਰ ਸਵਾਲ ਪੁੱਛੇ ਜਾ ਰਹੇ ਸੀ ਕਿਸੇ ਨਾ ਕਿਸੇ ਮੁੱਦੇ ਨੂੰ ਲੈ ਕੇ ਕਿ ਕਦੋਂ ਇਹ ਚੀਜ਼ਾਂ ਖਤਮ ਹੋਣਗੀਆਂ, ਕਦੋਂ ਇੱਥੇ 1,00,000 ਨੌਕਰੀ ਦੀ ਜੇ ਤੁਸੀਂ ਗੱਲ ਕੀਤੀ ਹੈ ਅਤੇ ਜਿਹੜੇ ਪ੍ਰੋਟੈਸਟ 'ਤੇ ਬੈਠੇ ਨੇ ਉਹਨਾਂ ਦਾ ਕੀ ਹੋਏਗਾ, ਅਤੇ ਹਰ ਗੱਲ ਦਾ ਉਹਨਾਂ ਨੇ ਕਮਿੰਗ ਸੂਨ ਦੇ ਵਿੱਚ ਹੀ ਜਿਹੜਾ ਜਵਾਬ ਆ ਉਹ ਦਿੱਤਾ। ਸ਼ਾਇਦ ਉਹ ਕਮਿੰਗ ਸੂਨ ਦੇ ਜਵਾਬ ਦੇਣ ਦੇ ਲਈ ਅੱਜ ਉਹਨਾਂ ਨੇ ਜਿਹੜੀ ਬੈਠਕ ਕੀਤੀ ਸੀਗੀ ਉਹ ਕਮਿੰਗ ਸੂਨ ਦੇ ਵਿੱਚ ਹੀ ਰਹਿ ਜਾਏਗੀ। ਲੇਕਿਨ ਕੀਰਤੀ, ਇੱਕ ਇੱਕ ਕਰਕੇ ਜੇ ਮੈਂ ਗੱਲ ਕਰਾਂ ਵਿਰੋਧੀਆਂ ਦੀ, ਆਮ ਆਦਮੀ ਪਾਰਟੀ, ਅਕਾਲੀ ਦਲ ਦੋਵਾਂ ਨੇ ਸਰਕਾਰ 'ਤੇ ਸਵਾਲ ਖੜੇ ਕੀਤੇ ਨੇ ਕਿ 3 ਸਾਲ ਦੇ ਵਿੱਚ ਕੋਈ ਵਾਅਦਾ, ਅਮਨ ਅਰੋੜਾ ਅਤੇ ਐਤਕ ਕਹਿੰਦੇ ਨਜ਼ਰ ਆਏ ਕਿ 3 ਵਾਅਦੇ ਗਿਣਾ ਦੇਣ ਜੋ ਪੂਰੇ ਕੀਤੇ ਹੋਣ। ਕਹਿ ਸਕਦੇ ਹਾਂ ਕਿ ਅਗਲੇ 2 ਸਾਲ ਵੀ ਬੜੇ ਔਖੇ ਹੋਣਗੇ ਸਰਕਾਰ ਦੇ ਲਈ ਜੇ ਹਾਲਾਤ ਇਹੀ ਰਹੇ ਤੇ। ਜੀ, ਬਹੁਤ ਜ਼ਿਆਦਾ ਔਖੇ ਰਹਿਣ ਵਾਲੇ ਕਿਉਂਕਿ ਅਸੀਂ ਅਕਾਲੀ ਦਲ ਦੇ ਵਿਧਾਇਕਾਂ ਦੇ ਨਾਲ ਵੀ ਜਦੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹਨਾਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਵੀ ਕਿਹਾ ਕਿ ਕੈਪਟਨ ਸਾਹਿਬ ਸਾਨੂੰ ਆਪਣੇ ਏਰੀਏ ਦੇ ਵਿੱਚ ਹੀ ਦਿਖਾ ਦੇਣ, ਪਟਿਆਲੇ ਦੇ ਵਿੱਚ ਹੀ, ਕਿ ਕਿਹੜੇ ਉਹਨਾਂ ਨੇ ਚੰਗੇ ਕੰਮ ਕੀਤੇ ਨੇ ਜਾਂ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਸੀ ਉਹ ਕਿੱਥੇ ਤੱਕ ਪੂਰੇ ਕੀਤੇ ਨੇ। ਅਤੇ ਨਵਨੀਤ ਜੀ, ਮੈਂ ਨਾਲ ਦੀ ਨਾਲ ਦੱਸ ਦਿਆਂ ਕਿ ਸਭ ਤੋਂ ਅਜੀਬ ਬਿਆਨ ਜਿਹੜਾ ਦਿੱਤਾ ਹੈ ਉਹ ਅੱਜ ਕੈਪਟਨ ਸਾਹਿਬ ਨੇ ਸਭ ਤੋਂ ਵੱਡਾ ਬਿਆਨ ਜਿਹੜਾ ਦਿੱਤਾ ਉਹ ਟੀਚਰਾਂ ਦੇ ਲਈ। ਉਹਨਾਂ ਨੂੰ ਜਦੋਂ ਪੁੱਛਿਆ ਗਿਆ ਕਿ ਟੀਚਰਾਂ ਨੇ ਅਗਲੀ ਜਿਹੜੀ ਰਣਨੀਤੀ ਰੱਖ ਦਿੱਤੀ ਹੈ ਕਿ ਅੱਜ ਵੀ ਉਹਨਾਂ ਬਾਰੇ ਕੋਈ ਫੈਸਲਾ ਨਹੀਂ ਕੀਤਾ ਗਿਆ ਜਾਂ ਕੋਈ ਇਹੋ ਜਿਹਾ ਐਲਾਨ ਨਹੀਂ ਦਿੱਤਾ ਗਿਆ, ਤਾਂ ਉਹ 20 ਤਰੀਕ ਨੂੰ ਫਿਰ ਦੁਬਾਰਾ ਕੈਪਟਨ ਸਾਹਿਬ ਦੇ ਘਰ ਦਾ ਘਿਰਾਓ ਕਰਨਗੇ। ਉਹਨਾਂ ਨੇ ਇਹ ਗੱਲ ਕਹਿ ਦਿੱਤੀ ਕਿ ਘਿਰਾਓ ਕਰਨ ਦੇ ਨਾਲ ਉਹਨਾਂ ਨੂੰ, ਉਹਨਾਂ ਦੇ ਐਮਐਲਿਆਂ ਨੂੰ, ਉਹਨਾਂ ਦੇ ਐਮਪੀਜ਼ ਨੂੰ, ਉਹਨਾਂ ਦੇ ਕਿਸੇ ਵੀ ਮੈਂਬਰ ਨੂੰ ਕੋਈ ਫਰਕ ਨਹੀਂ ਪੈਂਦਾ। ਠੀਕ ਹੈ, ਧੰਨਵਾਦ ਕੀਤੀ ਇਸ ਸਾਰੀ ਜਾਣਕਾਰੀ ਲਈ। ਸੋ ਬਿਲਕੁਲ ਸਿਆਸਤ ਵੀ ਇਸ ਪੂਰੇ ਮਸਲੇ 'ਤੇ ਹੁੰਦੀ ਨਜ਼ਰ ਆ ਰਹੀ ਹੈ, ਹਾਲਾਂਕਿ ਵਿਰੋਧੀ ਜਿਹੜੇ ਨੇ ਉਹ ਲਗਾਤਾਰ ਸਵਾਲ ਚੁੱਕ ਰਹੇ ਨੇ। ਇਸ ਤੋਂ ਇਲਾਵਾ ਜੇ